खेतीबाड़ी महकमे लुधियाना के अफसर के उद्यम नाल 11-12 एकड़ च राजमा की खेती का एक उपराला किया गया। फसल देखन तो यह पता लगता है कि इत्थे जो फसल लाई गई है दोनों वरायटियां भावें लाल राजमा ने या चित्रा राजमा दोनों कामयाब ने। इहदे बारे यूनिवर्सिटी के माहर भी मेरे नाल आए ने, उन्हां नूं बेनती की गई है भी वो सारी इस चीज़ नूं पूरे एक्सपैरीमेंट नूं स्टडी करन, इहदे बारे की अगे इस नूं किस तरह वधाया जा सकदा, उहदे बारे की उपराले की लोड़ है, किस तरह की मदद सरकार वल्लों लोड़ है, वो सारा देखा जाए। और यूनिवर्सिटी के सारे ट्रायल्स की कंबाइन एक रिपोर्ट बना के जो पैकेज ऑफ प्रैक्टिसिज यूनिवर्सिटी वालों दिए जाने चाहिए, जो सुझाव यूनिवर्सिटी वालों दिए जाने चाहिए, वो उन्होंने मैं बेनती की है ताकि अगली फसल में इन्हें होर वधाया जा सके। उन्होंने यह भी बेनती की गई है कि अगली फसल जिन्हों अगले आने वाले सीजन के अगले फरवरी दसया गया कि बीजन का सीजन है, उदों जे इन्नी बिजाई होर ज़्यादा ट्रायल्स लाने हैं, होर ज़्यादा डेमोन्स्ट्रेशन फॉर्म लाने हैं, तो वो वास्ते भी जे बीज वगैरह एडवांस प्रक्योरमेंट प्रक्योर करने की लोड़ है वो भी उपराला किया जाए। डॉक्टर खेतीबाड़ी मेरे नाल आए ने, वो इस चीज़ नूं देखेंगे। और नैशनल फूड सिक्योरिटी मिशन दे विच क्योंकि एक कंपोनेंट है जिथे कणक की उत्पादकता वधाउणी है, उत्थे उस दे नाल नाल पल्सिस वास्ते भी ज़्यादा ध्यान देने च उहदे च प्रोविजन हैगा, तो असी कोशिश करांगे कि पल्सिस वाले कंपोनेंट दे विच नैशनल फूड सिक्योरिटी मिशन विच एज ए इनोवेटिव डेमोन्स्ट्रेशन ट्रायल जिहड़े है लुधियाना अमृतसर जलंधर ये जिन्हें भी साढ़े डिस्ट्रिक्ट अपने नैशनल हाईवे ते पैंदे डिस्ट्रिक्ट्स ने जिथे किसान इस वल देख रहे ने, किसानों नूं इसकी खेती बारे उत्साहित ने, वो इस वल आना चाहते ने, असी कोशिश करांगे ज़्यादा तो ज़्यादा किसान उहदे विच कवर होण। जिहड़ा अज मैनूं लगदा है जिहड़ा इन्हां ने तजर्बा किया सफल तजर्बा, जे इस तरह की राजमा की फसल जिहड़ी आलों तो बाद बड़ी मैनूं देखणों लगदी है बहुत फिट फसल आ, ते जिहड़ी बीजण का भी टाइम आ जिहड़ा इन्हां दा 6 फरवरी का टाइम आ, मैनूं लगदा भी जे 10-12 फरवरी तक भी बीजे जाण तां भी ये जिहड़ा ये फसल इदां दी झाड़ दे सकदी है। ते 15 जनवरी तो आलूआं तो बाद साडीआं जिहड़ीआं फसलां सीगीआं ਉਹ ਉਹਨਾਂ ਵਿੱਚ ਇੱਕ ਸੱਠੀ ਮੂੰਗੀ ਤੋਂ ਬਗੈਰ ਬਾਕੀ ਸਾਡੀ ਮੱਕੀ ਤੇ ਮਹਿੰਥਾ ਉਹ ਵੱਧ ਪਾਣੀ ਲੈਣ ਵਾਲੀਆਂ ਫਸਲਾਂ ਸਨ, ਤੇ ਪਰ ਆਹ ਜਿਹੜੀ ਫਸਲ ਆ ਗਈ ਰਾਜਮਾ ਦੀ ਫਸਲ ਆ ਗਈ ਆ ਇਹ ਘੱਟ ਪਾਣੀ ਲੈਣ ਵਾਲੀ ਆ ਤੇ ਸਮੇਂ ਸਿਰ 90 ਦਿਨਾਂ 'ਚ ਪੱਕਣ ਵਾਲੀ ਆ, ਕਿਉਂਕਿ ਇਹਦਾ ਜਿਹੜੀ ਅੱਜ ਆ ਫਸਲ ਅਸੀਂ ਦੇਖ ਰਹੇ ਹਾਂ 5-7 ਦਿਨਾਂ 'ਚ ਪੱਕ ਕੇ ਤੇ ਇਹਨੂੰ ਝਾੜ ਕੇ ਕਿਸਾਨ ਆਪਦਾ ਖੇਤ ਵਿਹਲਾ ਕਰ ਸਕਦਾ, ਉਸ ਤੋਂ ਬਾਅਦ ਇਸੇ ਖੇਤ ਨੂੰ ਹਰੀ ਖਾਦ ਵੀ ਕਰ ਸਕਦਾ। ਜੇ ਹਰੀ ਖਾਦ ਰਾਜਮਾ ਆਲੂ ਤੇ ਇਹ ਫਸਲਾਂ ਝੋਨਾ ਫਸਲਾਂ ਰੋਟੇਸ਼ਨ ਬਣ ਜਾਂਦੀ ਆ ਤਾਂ ਮੈਨੂੰ ਲੱਗਦਾ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧ ਜੂਗੀ, ਸਾਡਾ ਝਾੜ ਵੀ ਪੂਰਾ ਆ ਜੂ, ਸਾਡਾ ਪਾਣੀ ਵੀ ਵੱਧ ਜੂਗਾ, ਸਾਡੀ ਸੋਇਲ ਫਰਟੈਲਿਟੀ ਵੀ ਇਨਕਰੀਜ਼ ਹੋ ਜੂਗੀ। ਤੇ ਸਗੋਂ ਇਹ ਇਸ ਤਰ੍ਹਾਂ ਦਾ ਉਪਰਾਲਾ ਅਸੀਂ ਹੋਰ ਵੀ ਖੇਤਾਂ 'ਚ, ਮੈਂ ਸਾਡੇ ਦਿਲਬਾਗ ਸਿੰਘ ਜਿਹੜੇ ਖੇਤੀਬਾੜੀ ਅਫਸਰ ਨੇ ਤੇ ਸਾਡੇ ਖੇਤੀਬਾੜੀ ਵਿਕਾਸ ਅਫਸਰ ਨੇ, ਉਹਨਾਂ ਨੂੰ ਕਹੂੰਗਾ ਵੀ ਇਦਾਂ ਦੇ ਜਿਹੜੇ ਤਜਰਬੇ ਨੇ ਉਹ ਸਾਰੇ ਖੇਤਾਂ ਵਿੱਚ ਇਸੇ ਕਿਸਾਨ ਮਿੱਤਰ ਨੂੰ ਨਾਲ ਲੈ ਕੇ, ਸਰਦਾਰ ਮਨਜੀਤ ਸਿੰਘ ਸਾਹਿਬ ਜਿਹੜੇ ਸਾਹਿਬਪੁਰੇ ਦੇ ਨੇ, ਇਹਨਾਂ ਨੂੰ ਨਾਲ ਲੈ ਕੇ ਇਹ ਤਜਰਬੇ ਲਾਏ ਜਾਣਾ ਆਉਂਦੇ ਸਾਲ ਨੂੰ, ਤਾਂ ਕਿ ਅਸੀਂ ਕਿਸਾਨਾਂ ਦੀ ਜਿਹੜੀ ਆਮਦਨ ਵਧਾ ਸਕੀਏ, ਜ਼ਮੀਨ ਦੀ ਉਪਜਾਊ ਸ਼ਕਤੀ ਨੂੰ
कायम रख सकीए तो पानी नूं बचा सकीए। असी जिहड़ी इह फसल आ नवीं फसल आ असी पंजाब खेतीबाड़ी यूनिवर्सिटी आ जिहड़ी उहनां नूं भी असी इह फसल बारे जिहड़ी इहदी नवीं रिसर्च आ नवीं जिहड़ी पैकेज प्रैक्टिस बनाउणी आ उहदे बारे भी साडे एडिशनल जिहड़े चीफ सैकटरी साहब ने साडे डायरैक्टर एग्रीकल्चर ने साडे डीसी जिहड़े रवि भग जी ने उहनां ने अज्ज ही उहनां नूं सारयां नूं कहा भी इहदी जिहड़ी नवीं पैकेज प्रैक्टिस बनाई जाए तां कि जिहड़ा किहड़ी वरायटी बीजणी आ ते उहनूं किद्दां दा उहनूं आपां खाद पाउणी आ ते किन्ना बी पाउणा जिवें बैड ते बीजी आ ये बैड ते ज़्यादा कामयाब रहू रिज ते ज़्यादा कामयाब रहू ते इहनूं किहड़ी जिहड़े काखे दे विच हुंदे ने उह किहड़ी वीडीसाइड नाल आपां कंट्रोल करने ने तां कि उहदा पूरा झाड़ लिया जा सके। उहदे वास्ते असीं अगले साल नूं जिवें साडे कोले सारे ब्लाकां च असीं जिवें जिले साडे कोल जिले दे 11 ब्लाक खेतीबाड़ी दे 11 ब्लाक ने असीं सारे जिलों च ये जिहड़ी आ जिहड़ी राजमां दी फसल आ अगले साल असीं इहदे डेमोंस्ट्रेशन भी लवावांगे किसानां दी किसानां नूं उहनां दे बीज दे जिवें नैशनल फूड सिक्योरिटी मिशन स्कीम आ उहदे विच असीं इहदा उहदे विच भी असीं अगे सरकार नूं साडे खेतीबाड़ी मंत्री जी नूं कहांगे वी उहदे वास्ते वी इहदे जिहड़े फंड रखे जाण तां कि जिहड़ा किसानां नूं इहदे च जिथे खर्चा घट सकदा उत्थे उपज वध जावे ते किसान इहतों उत्साहित होकर लाउण ते उही गल दुबारा फिर वी सानूं जिहड़ी आ अज्ज लोड़ आ ਵੀ ਲੋੜ ਮੁਤਾਬਕ ਫਸਲਾਂ ਬੀਜਣੀਆਂ ਲੋੜ ਮੁਤਾਬਕ ਪਾਣੀ ਲਾਉਣਾ ਲੋੜ ਮੁਤਾਬਕ ਹੀ ਜਿਹੜੀ ਉਹਦੀ ਸੋਇਲ ਫਰਟੈਲਿਟੀ ਨੂੰ ਕਾਇਮ ਰੱਖਣ ਵਾਸਤੇ ਹਰੀ ਖਾਦ ਕਰਨੀ ਅਤੇ ਇਦਾਂ ਦੀਆਂ ਫਸਲਾਂ ਬੀਜਣ ਜਿਹਦੇ ਨਾਲ ਪਾਣੀ ਵੱਧ ਸਕਦਾ ਜਿਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਸਕਦੀ ਆ ਜਿਹਦੇ ਨਾਲ ਜ਼ਮੀਨ ਦੀ ਸੋਇਲ ਫਰਟੈਲਿਟੀ ਇਨਕਰੀਜ਼ ਹੋ ਸਕਦੀ ਆ ਅਤੇ ਕਿਸਾਨ ਨੂੰ ਜਿਹੜੀ ਬੱਚਤ ਆ ਉਹ ਵੀ ਜਿਹੜੀ ਲਾਹੇਵੰਦ ਬੱਚਤ ਹੋਵੇ ਤਾਂ ਕਿ ਕਿਸਾਨ ਆਪਦੇ ਜਿਹੜਾ ਪਰਿਵਾਰ ਨੂੰ ਵਧੀਆ ਪਾਲਣ ਪੋਸ਼ਣ ਕਰ ਸਕੇ ਉਹ ਵੀ ਬਾਕੀ ਜਿਵੇਂ ਬਿਜ਼ਨਸਮੈਨ ਆਉਵੇਂ ਉਹਨਾਂ ਵਾਂਗੂ ਆਪਦੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਅਤੇ ਪੜ੍ਹਾ ਸਕੇ ਚੰਗੀ ਸਿੱਖਿਆ ਦੇ ਸਕੇ ਅਤੇ ਖੇਤੀਬਾੜੀ ਵੀ ਇੱਕ ਕਿੱਤਾ ਇਹ ਲਾਹੇਵੰਦ ਬਣ ਜਾਵੇ ਤਾਂ ਕਿ ਕਿਸਾਨ ਇਸ ਤੋਂ ਵੱਧ ਤੋਂ ਵੱਧ ਫਾਇਦਾ ਲੈਣ। ਕਿਲੋ ਬੀਜ ਪਾਇਆ ਜੀ ਪਹਿਲਾਂ ਬਿਜਾਈ ਟਾਈਮ ਬਾਕੀ ਸਟੋਪ 'ਤੇ ਸਪਰੇਅ ਕਰਦੀ ਹੈ ਜੀ। ਡੇਢ ਥੱਲਾ ਡੀ ਏ ਪੀ ਦਾ ਪਾਇਆ ਨੀਚੇ ਇੱਕ ਥੱਲਾ ਪੋਟਾਸ ਦਾ ਬਾਕੀ ਕਲੋਰੋ ਪਾਈ ਹੈ ਜੀ 2-2 ਲੀਟਰ ਥੱਲੇ ਸਿਉਂਕ ਤੋਂ ਪਾਣੀ ਤੋਂ ਪਹਿਲਾਂ ਬਿਜਾਈ ਦੇ ਨਾਲ 5 ਪਾਣੀ ਲੱਗ ਗਏ ਜੀ। ਅਸੀਂ ਆਪਣੇ ਰਾਜਮਾਂਹ ਦੀ ਕਰੋਪ ਲਾਈ ਹੈ ਜੀ ਨਵੀਂ ਇਹ 6 ਫਰਵਰੀ ਨੂੰ ਆਪਾਂ ਨੇ ਇਹਨੂੰ ਲਗਾਇਆ ਸੀਗਾ ਜੀ ਅਤੇ ਇਹਦਾ ਬੀਜ ਆਪਣਾ ਅੰਮ੍ਰਿਤਸਰ ਤੋਂ ਲਿਆਉਂਦਾ ਸੀਗਾ ਜੀ ਆਪਣੇ ਰੰਧਾਵਾ ਫਾਰਮ ਵਾਲਿਆਂ ਦਿਓ ਅਤੇ ਉਸ ਤੋਂ ਬਾਅਦ ਜੇ ਪਾਣੀ ਦੀ ਗੱਲ ਕਰੀਏ ਤਾਂ ਇਹਨੂੰ 5-6 ਪਾਣੀ ਲੱਗਦੇ ਨੇ 4-5 ਸਪਰੇਆਂ ਹੁੰਦੀਆਂ ਨੇ ਜੀ 2-3 ਸਪਰੇਆਂ ਹੁੰਦੀਆਂ ਨੇ ਆਪਣੇ ਤੇਲੇ ਦੀਆਂ ਉਹ ਮਿੱਡਾ 17.8 ਅਤੇ ਇੱਕ ਫਲੀ ਦੇ ਆਪਣੇ ਜਿਹੜੀ ਸੁੰਡੀ ਸਪਰੇਅ ਹੁੰਦੀ ਆ ਕੋਰਾ ਜਿੰਦੀ ਹੋ ਜਾਂਦੀ ਹੈ ਜੀ। ਬਾਕੀ ਸਾਡਾ ਤਜਰਬਾ ਜੀ ਬੈੱਡਾਂ 'ਤੇ ਇਹ ਤੁਹਾਡੇ ਸਾਹਮਣੇ ਹੈ ਜੀ ਕੁੱਲ ਮਿਲਾ ਕੇ ਬੈੱਡਾਂ 'ਤੇ ਇੱਕ ਤਾਂ ਪਾਣੀ ਘੱਟ ਲੱਗਦਾ ਜਿਹੜਾ ਆਪਣਾ ਮੇਨ ਪੰਜਾਬ ਦੀ ਉਹ ਹੈ ਦੂਜਾ ਅਤੇ ਬਾਕੀ ਫਸਲ ਸਾਡੇ ਹਿਸਾਬ ਨਾਲ ਬਹੁਤ ਸਹੀ ਹੈ ਜੀ ਇਹ ਅਤੇ ਆਲੂਆਂ ਤੋਂ ਬਾਅਦ ਜਿਹੜੀ ਆਪਣੀ ਮੇਨ ਸੀ ਪੰਜਾਬ ਦੀ ਮੱਕੀ ਦੀ ਫਸਲ ਹੈ ਇਹ 'ਤੇ ਖਰਚਾ ਵੈਸੇ ਬਹੁਤ ਹੋ ਜਾਂਦਾ ਸੂਰਜਮੁਖੀ ਦੀ ਫਸਲ ਹੈ ਉਹ ਚੱਬਾਂ ਨੂੰ ਬਚਦਾ ਕੁਛ ਨਹੀਂ ਅਤੇ ਬਾਕੀ ਦੇਖੋ ਇਹਦਾ ਹੁਣ ਆਊਟਪੁੱਟ ਜਾਂ ਈਲਡ ਕਿੰਨੀ ਆਉਂਦੀ ਹੈ ਜੀ ਬਾਕੀ ਸਾਰਾ ਕੁਛ ਡਿਪੈਂਡ ਕਰਦਾ ਇਹਦੇ ਝਾੜ 'ਤੇ ਜੋ ਸਾਨੂੰ ਖੇਤ 'ਚ ਪ੍ਰਾਪਤ ਹੁੰਦਾ। ਸਾਨੂੰ ਪੰਜਾਬ ਨੂੰ ਇਹਨਾਂ ਚੀਜ਼ਾਂ ਦੀ ਲੋੜ ਆ ਦਾਲਾਂ ਵੱਲ ਤੁਹਾਨੂੰ ਕਦਮ ਵਧਾਉਣਾ ਪਏਗਾ ਕਿਉਂਕਿ ਇੱਕ ਪੰਜਾਬੀ ਸਟੇਟ ਹੈ ਜਿਹੜੀ ਮਾੜੀ ਮੋਟੀ ਸਾਹ ਲੈਂਦੀ ਹੈ ਪਾਣੀ ਵੱਲੋਂ ਔਰ ਜੇ ਅਸੀਂ ਨਾ ਬਦਲੇ ਤਾਂ ਸਾਡਾ ਮੇਰਾ ਖਿਆਲ ਹੈ ਵੀ ਇਹਦੇ ਵੀ ਪੰਜਾਬ ਦਾ ਵੀ ਛੇਤੀ ਬੇੜਾ ਗਰਕ ਹੋ ਜਾਏਗਾ ਸੋ ਇਸ ਕਰਕੇ ਸਾਨੂੰ ਬਹੁਤ ਜ਼ਰੂਰਤ ਹੈ। ਦੂਜਾ ਸਭ ਤੋਂ ਵੱਡੀ ਗੱਲ ਜਿੰਨੀ ਦੇਸ਼ ਦੇ ਵਿੱਚ ਦਾਲਾਂ ਦੀ ਖਪਤ ਹੈ ਉਹਦੇ ਵਿੱਚ ਵਾਸਤੇ ਸਾਨੂੰ ਬਹੁਤਾ ਹਿੱਸਾ ਦਾਲਾਂ ਦਾ ਇੰਪੋਰਟ ਕਰਨਾ ਪੈਂਦਾ ਜਿਹਦੇ ਵਿੱਚ ਸਾਡਾ ਵਿਦੇਸ਼ੀ ਜਿਹੜਾ ਸਾਡਾ ਦੇਸ਼ ਦਾ ਧਨ ਹੈ ਉਹ ਵੀ ਵਿਦੇਸ਼ਾਂ 'ਚ ਜਾਂਦਾ ਅਤੇ ਸਾਨੂੰ ਦਾਲਾਂ ਵੀ ਮਹਿੰਗੇ ਪਾਲਣੀਆਂ ਪੈਂਦੀਆਂ ਨੇ ਇਸ ਕਰਕੇ ਖੇਤੀਬਾੜੀ ਮਹਿਕਮੇ ਨੇ ਅਤੇ ਸਮੁੱਚੀ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਪਾਸੇ ਨੂੰ ਕਿਸਾਨ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਆ ਅਤੇ ਮੈਂ ਸਮਝਦਾ ਕਿ ਬਹੁਤ ਵਧੀਆ ਕਦਮ ਹੈ। ਵਿਖੇ ਸੰਪੂਰਨ ਐਗਰੀ ਵੈਂਚਰ ਪ੍ਰਾਈਵੇਟ ਲਿਮਿਟਿਡ ਵੱਲੋਂ ਤਿਆਰ ਜੈਵਿਕ ਖਾਦ ਕੁਦਰਤ ਕੰਪੋਸਟ ਵਰਤੋਂ ਧਰਤੀ ਦੀ ਉਪਜਾਊ ਸ਼ਕਤੀ ਵਧਾਉਣ ਲਈ ਫਸਲਾਂ ਦਾ ਵੱਧ ਝਾੜ ਲੈਣ ਲਈ ਫਸਲਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਵਰਤੋ ਜੈਵਿਕ ਖਾਦ ਕੁਦਰਤ ਕੰਪੋਸਟ ਸੰਪਰਕ ਨੰਬਰ 98722-06992।